सत श्री अकाल जी, आप सब जी का स्वागत है थोड़े अपने YouTube चैनल पॉजिटिव बाई पंजाब के उत्ते। जिवें कि तुहानू सब नू पता होगा राजे, पीटर प्लस बोर्ड वालों कल एक लिस्ट जारी की गई अपने टाइपिंग दे रिलेटेड, ते काफ़ी सारे बच्चों के राजे अलग अलग इशू ने, बहुत सारे फोन आ रहे थे। मैं माफ़ी चाहना भी बहुत सारे फोन मैं चक नहीं सकया, मैक्सीमम टू मैक्सीमम मैं की करने की कोशिश की है, रिप्लाई करने की भी कोशिश की है, व्हाट्सएप से कॉल चक्कन की भी कोशिश की है। पर हुण मैं करा कि राजे, मैं कल एक तो फोन रात को 10:30 बजे आ रहा है, तो जे सवेरे फोन ऑन करिए तो सवेरे 5 बजे भी फोन आ रहा है। तो प्लीज़ एक मेरी थोड़ी जी हम्बल रिक्वेस्ट है, जो तुम फोन करना होंगे राजे, प्लीज़ जो करना भी होंगे सवेरे 10 बजे तो लैके शाम के 6 बजे तक तुम कर सकते हो, क्योंकि उस तो बाद रहरा साहब जी का टाइम होंगे राजे, थोड़ा पता सवेरे भी बंदा थोड़ा बहुत पापी बनते हैं, पाठ करना होंगे। ठीक है, तो प्लीज़ ये मेरी हम्बल रिक्वेस्ट है। हुण गल की करते हैं राजे, बाकी व्हाट्सएप जो मर्जी मैसेज कर दो, थोड़ा रिवर्ट बैक वह आंसर मिल जूगा। हुण पीटर प्लस बोर्ड की जो टाइपिंग लिस्ट है राजे, उस की इशू है, कुछ तो बच्चों के आपके इशू है। कई बच्चों के मैंने बहुत सारे मैसेज या फोन ये आए कि सर साढ़े नंबर वध बनते हैं, जिन जे टाइपिंग लिस्ट के बच्चे है उन्होंने नंबर घट है। मैं वो भी थोड़ी शंका दूर कर दूंगा। हुण सब तो ज्यादा जो क्वेश्चन आ रहा है कि पीटर प्लस बोर्ड की टाइपिंग लिस्ट सैकेंड आऊगी या नहीं आऊगी, यदि भी आप गल करते हैं अज की वीडियो के। चलो आप स्टार्ट करते राजे, इस वीडियो का मकसद सिर्फ यही है, पाने का मकसद भी सिर्फ यही है कि इन्नी ज्यादा कॉल्स मैं चक नहीं सकता, अदरवाइज मैं ये वीडियो नहीं पानी सी, तो मैं थोड़ा लाइक शेयर करने वास्ते नहीं कहूँगा, बस तुम गल समझ लो भी मैं कहना की चाहना है, तो जे थोड़ा अगे कोई पूछूगा उन्होंने समझा दियो। ठीक है, तो हम गल की है राजे, देखो सब तो पहली अगर आप गल करिए, जी आप कलर्क की गल करते हैं, जेडे कलर्क दोस्टा आई हैं, ये 2021 आईया एडवरटाइजमेंट नंबर है 17 of 2021। ठीक है, हम जी असामिया की गिनती सी 2374 सी, तुम्हें पता बाद वध गई ने लगभग, टोटल 3000 असामिया हो गई ने। ठीक है, आप मान के चलते हैं भी लगभग अपरोक्सीमेटली 3000 असामिया है। हुण जिहड़े बंदे बुलाए आ टाइपिंग दे विच, ओह 5000 समथिंग बुलाए आ। हुण कई बच्चे कह रहे सर जी अगे 5 गुणा बुलाउंदे सीगे, 10 गुणा बुलाउंदे सीगे, इस बारी क्यों नहीं बुलाए, तो उहदा भी एक बहुत वड्डा कारण है, तुहानूं मैं दस दिंदा क्यों नहीं बुलाए इन्हां ने। ठीक है, उहदा कारण दसदा मैं। पहलां तां देखो आपां इहदे ते कोई रिट नहीं ला सकते, कोई केस नहीं कर सकते, कि उहदा कारण इही है कि उहनां ने जिहड़ी एडवरटाइजमेंट दित्ती सीगी राजे, उहदे विच लिखिआ गिआ है, लिखिआ की गिआ राजे देखो, कहिंदा जी लिखती प्रीख्या पास उम्मीदवार, जिहड़िआं ने लिखती प्रीख्या पास कीती है घट्टो घट 40% दे नाल। हुण कई बच्चों के क्वेश्चन ये आ रहे सर साडे च 40% नंबर है पर सानू लिस्ट दे विच क्यों नहीं बुलाया। राजे 40% तो एक कंडीशन है, इनू अगर तुसीं पार कर गए उस तो बाद की बनूगी, मैरिट लिस्ट बनूगी। जे तुहाडे 40% आ गए तो मतलब यह नहीं है कि तुसीं पक्का ही लिस्ट दे विच बुलाए जाओगे, थोड़ी टाइपिंग होगी होगी। 40% का कारण यह होंगे कि जिवें कुछ कैटेगरीज इदां दीआं होंदीआं, जिवें एक्स सर्विसमैन हो गया, स्पोर्ट्स कैटेगरी होगी, उहदे च बच्चे की करते जिवें किसी के 20% नंबर आउंदे, किसी के 10% नंबर आउंदे, वह भी क्वालीफाई कर लैंदे सी पहलां, तो इस करके 40% वाली कंडीशन रखी गई सी। ठीक है जी, तो यह मन के शंका कढ़ दो भी साढ़े 40% है सानू क्यों नहीं बुलाया। हुण वह कहिंदे भी जिन्होंने घट्टो घट 40% अंक पास किए आ वह तो पास हो गए बच्चे, इस तो बाद कहिंदा जी जिहड़ा फैसला भी किन्ने बच्चे बुलाए जाणगे राजे, ये अथॉरिटी लऊगी फैसला, उन्होंने कमेटी फैसला लऊगी भी किन्ने गुणा बुलाए जाणगे टाइपिंग वास्ते। तो इस करके आपां इत्थे चवें आपां तुक्के मारी जाइए, 5 गुणा 10 गुणा बुलाए जाणगे जां बुलाए जाणगे, क्यों नहीं बुलाए गए, यह तो सिर्फ चर्चा का एक विशा है। तो कहने का मतलब ये उन्होंने उपर है। हुण जो बुलाए गए राजे लगभग 2 गुणा बुलाए गए है। ठीक है, जो मैं नोट किया अप्रोक्सीमेटली 2 गुणा बुलाए गए है, तो ये उपर आप कोई भी कोई केस नहीं कर सकते, ना आपू क्वेश्चन कर सकते हैं पीटर प्लस बोर्ड में भी तुम क्यों नहीं बुलाया। इस तो बाद तुम्हें पता ही है जो टाइपिंग टैसट है राजे, वो थोड़ा रावी फाउंड के लिया जाऊगा। हाँ, जो टाइपिंग टैसट है राजे एक क्वालीफाई नेचर है, मतलब तुम क्वालीफाई करना है, कोई मार्क्स ऐड नहीं हो गए, यह नहीं कि किसी ने 5 मिनट के टाइपिंग कर ली, किसी ने 10 के कर ली, किसी ने 9 मिनट के कर ली, उन्होंने वध मार्क्स मिलने। सिर्फ एक आप करना एक क्वालीफाई करना है, जो आप क्वालीफाई कर लिया राजे फिर उन्होंने लिखा गया भी जे क्वालीफाई करेंगे फिर 3 गुणा बंदे बुलाए जा सकते हैं, जां इस तो वध भी बुलाए जा सकते हैं अथॉरिटी के फैसले के उपर। जो आप क्वालीफाई कर लेंगे टाइपिंग टैसट क्लीयर कर लेंगे तो फिर 3 गुणा जां उस तो वध वाले बुलाए जा सकते हैं, कादे वास्ते फाइनल काउंसलिंग वास्ते। तो इस करके दो थोड़े डाउट मैं क्लीयर करते। हुण अगली गल करते राजे, देखो तुहानूं मैं दस्सिया पोस्टां किन्नियां ने, लगभग 3000 पोस्टां ने। हुण बुलाए किन्ने बंदे आ लिस्ट है, काफ़ी लंबी लिस्ट है, मैं लास्ट वाला पेज लिया, इहदे विच बंदे बुलाए आ 5648, तो लगभग आप मान लें 6000 बंदा बुलाया है ना, आप मान लें 6000 बंदा बुलाया, तो 3000 पोस्टा राजे तो 2 गुणा बुलाए है, तो 6000 बुलाए है। हुण बहुत बच्चे कहिंदे आ कि सर पुराने रिकॉर्ड के मुताबिक ये 6000 बच्चा जिहड़ा बुलाया हैगा तो पोस्टा चाहिए 3000, तो 6000 का 6000 के बच्चे 3000 बच्चा नहीं टाइपिंग क्लीयर करेगा, उसका भी मैं आंसर करदा लास्ट के भी क्यों नहीं क्लीयर करेगा, जां कर जूगा जां दूजी लिस्ट आऊगी या नहीं आऊगी, मैं एंड दे विच दसदा उहदा कारण। सेम राजे कलर्क आई टी वाले का क्वेश्चन आ रहा है, कलर्क आई टी के 212 पोस्टा सगिया, ये भी 18 of 2021 एडवरटाइजमेंट नंबर है कलर्क आई टी का।
ਹੁਣ ਆਈ ਟੀ ਦੇ ਵਿੱਚ 212 ਸੀਗੀਆਂ, ਬੁਲਾਏ ਕਿੰਨੇ ਰਾਜੇ 477 ਬੰਦੇ ਬੁਲਾਏ ਆ, ਤਾਂ ਲਗਭਗ ਤੁਸੀਂ ਐਂ ਕਹਿ ਲਓ ਵੀ 2 ਗੁਣਾ ਹੀ ਬੁਲਾਏ ਆ। ਜੇ ਮੈਂ 200 ਨੂੰ 2 ਨਾਲ ਗੁਣਾ ਕਰਾਂ ਤਾਂ ਕਿੰਨੇ ਹੋ ਗਏ 400, ਤਾਂ ਆਪਾਂ ਅਪਰੋਕਸੀਮੇਟਲੀ ਇੱਕ ਰਾਉਂਡ ਫਿਗਰ ਲੈ ਲਈ। ਤਾਂ ਕਹਿਣ ਦਾ ਮਤਲਬ ਕਿਸੇ ਵੀ ਪੋਸਟ ਵਾਸਤੇ ਚਾਹੇ ਕਲਰਕ ਅਕਾਊਂਟ ਦੀ ਗੱਲ ਕਰ ਲਓ, ਸਾਰਿਆਂ ਵਾਸਤੇ 2 ਗੁਣਾ ਬੰਦੇ ਬੁਲਾਏ ਆ। ਹੁਣ 2 ਗੁਣਾ ਬੰਦੇ ਬੁਲਾਏ ਆ, ਠੀਕ ਹੈ ਜੀ, ਇਹ ਗੱਲ ਕਲੀਅਰ ਹੋ ਗਈ। ਹੁਣ ਇੱਕ ਇਸ਼ੂ ਹੋਰ ਆ ਰਿਹਾ, ਸਭ ਤੋਂ ਵੱਡਾ ਇਸ਼ੂ ਕੀ ਆ ਰਿਹਾ, ਕੋਈ ਬੱਚੇ ਕਹਿ ਰਿਹਾ ਕਿ ਜਿਹੜਾ ਕੰਬਾਈਂਡ ਇਹਨਾਂ ਨੇ ਰਿਜ਼ਲਟ ਪਾਇਆ ਸੀ ਉਹਦੇ ਵਿੱਚ ਸਾਡੇ ਮਾਰਕਸ ਵੱਧ ਨੇ, ਪਰ ਜਿਹੜੀ ਮੈਂ ਲਿਸਟ ਦੇ ਕੱਲ ਵਾਲੀ ਲਿਸਟ ਚੈੱਕ ਕਰ ਰਿਹਾ, ਚਾਹੇ ਉਹ ਕਲਰਕ ਆਈਟੀ ਦੀ ਆ ਜਾਂ ਫਿਰ ਕਲਰਕ ਦੀ ਆ, ਉਹਦੇ ਵਿੱਚ ਜਿਹੜੇ ਬੱਚੇ ਹੈਗੇ ਆ ਉਹ ਘੱਟ ਨੰਬਰਾਂ ਵਾਲੇ ਵੀ ਪਏ ਆ। ਉਹਦਾ ਕਾਰਨ ਕੀ ਹੈ ਰਾਜੇ? ਬੋਰਡ ਕਦੇ ਵੀ ਇਦਾਂ ਨਹੀਂ ਕਰੂਗਾ, ਘੱਟ ਨੰਬਰਾਂ ਵਾਲੇ ਜਿਹੜੇ ਪਏ ਆ ਰਾਜੇ, ਉਹਦਾ ਕਾਰਨ ਕੀ ਹੈ? ਉੱਥੇ ਨਾਰਮਲਾਈਜੇਸ਼ਨ ਹੋਈ ਹੈ। ਨਾਰਮਲਾਈਜੇਸ਼ਨ ਹੋਣ ਤੋਂ ਬਾਅਦ ਜਿਹੜੇ ਤੁਹਾਡੇ ਮਾਰਕਸ ਹੈਗੇ, ਕਈਆਂ ਦੇ 118 ਦੇ ਵਿੱਚੋਂ ਆ, ਕਈਆਂ ਦੇ 117 ਵਿੱਚੋਂ ਆ, ਕਈਆਂ ਦੇ 115 ਵਿੱਚੋਂ ਆ, ਤਾਂ ਤੁਹਾਨੂੰ ਵਿਦ ਪ੍ਰੂਫ ਮੈਂ ਚੈੱਕ ਕਰਵਾ ਦਿੰਦਾ ਰਾਜੇ, ਠੀਕ ਹੈ? ਇਹ ਚੀਜ਼ ਤੁਸੀਂ ਦਿਮਾਗ 'ਚ ਨਹੀਂ ਰੱਖਣੀ। ਹੁਣ ਜਿਵੇਂ ਇੱਕ ਮੇਰਾ ਖਾਸ ਸਟੂਡੈਂਟ ਕਹਿ ਲਓ, ਠੀਕ ਹੈ, ਜਿਵੇਂ ਮੁੰਡਾ ਸਤਨਾਮ, ਠੀਕ ਹੈ ਜੀ, ਸਤਨਾਮ ਦੇ ਜਿਹੜੇ ਆਪਾਂ ਗੱਲ ਕਰੀਏ ਰਾਜੇ, ਜਿਹੜਾ ਕੰਬਾਈਂਡ ਮੈਰਿਟ ਹੈਗੀ ਹੈ ਉਹਦੇ ਵਿੱਚ ਉਹਦੇ 69.25 ਨੰਬਰ ਨੇ, ਲੇਕਿਨ ਕਿੰਨੇ ਵਿੱਚੋਂ ਨੇ? 117 ਵਿੱਚੋਂ ਨੇ। ਪਰ ਜਦੋਂ ਮੈਂ ਲਿਸਟ ਚੈੱਕ ਕਰਦਾ, ਇਹ ਹੈਗਾ ਜੀ ਕੈਟਾਗਰੀ SC, R and O, ਠੀਕ ਹੈ, ਰਾਮਦਾਸੀਏ ਐਂਡ ਅਦਰ ਜਿਹੜੀ ਕੈਟਾਗਰੀ ਹੁੰਦੀ ਹੈ ਉਹਦੇ ਵਿੱਚ ਹੈ ਬੱਚਾ, ਇਹਦੇ 69.25 ਹੈ, ਕਿੰਨੇ ਵਿੱਚੋਂ? 117 ਦੇ ਵਿੱਚੋਂ। ਪਰ ਜਦੋਂ ਮੈਂ ਕੱਲ੍ਹ ਵਾਲੀ ਲਿਸਟ ਚੈੱਕ ਕੀਤੀ ਤਾਂ ਮੈਂ ਵੀ ਇੱਕ ਵਾਰੀ ਦਿਮਾਗ ਮੇਰਾ ਚੱਕਰ ਖਾ ਗਿਆ ਵੀ ਜਿਹੜਾ ਇਹਦੇ ਵਿੱਚ ਜਿਵੇਂ ਇੱਕ ਮੁੰਡਾ ਪਿਆ ਸ਼੍ਰੀ ਰਾਮ, ਠੀਕ ਹੈ ਜੀ, ਹੁਣ ਇਹਦੇ ਜਿਹੜੇ ਮਾਰਕਸ ਹੈਗੇ 58.43, ਹੁਣ ਉਹ ਬੱਚੇ ਦਾ ਕੁਐਸਚਨ ਸੀਗਾ, ਸਰ ਜੀ ਮੇਰੇ ਨੰਬਰ ਤਾਂ 69.25 ਆ ਪਰ ਮੈਂ ਲਿਸਟ ਦੇ ਵਿੱਚ ਕਾਹਤੋਂ ਨਹੀਂ ਹੈਗਾ ਗਾ, ਕਿਉਂਕਿ ਮੇਰੇ ਨੰਬਰ ਤਾਂ ਇਸ ਬੱਚੇ ਨਾਲੋਂ ਵੱਧ ਆ, ਕਿਉਂਕਿ ਇਹਦੀ ਕੈਟਾਗਰੀ ਕੀ ਹੈ? R and O ਹੈ। ਤਾਂ ਇੱਥੇ ਮੈਂ ਥੋੜਾ ਡੰਗਾਈ ਦੇ ਵਿੱਚ ਸਰਚ ਕੀਤਾ, ਉਸ ਬੱਚੇ ਨੇ ਵੀ ਸਰਚ ਕੀਤਾ, ਮੈਂ ਵੀ ਸਰਚ ਕੀਤਾ, ਸਾਨੂੰ ਕੀ ਚੀਜ਼ ਮਿਲੀ ਹੈ? ਚੀਜ਼ ਇਹ ਮਿਲੀ ਹੈ ਕਿ ਉਹ ਕੰਬਾਈਂਡ ਲਿਸਟ ਦੇ ਵਿੱਚ ਜਿਹੜਾ ਆਹ ਮੁੰਡਾ ਹੈਗਾ ਸ਼੍ਰੀ ਰਾਮ, ਇਹਦੇ ਜਿਹੜੇ ਨੰਬਰ ਹੈਗੇ ਰਾਜੇ, ਉਹ 117 ਦੇ ਵਿੱਚੋਂ ਨਹੀਂ ਹੈਗੇ, ਕਿੰਨੇ ਵਿੱਚੋਂ? 115 ਦੇ ਵਿੱਚੋਂ। ਤਾਂ ਇਸ ਕਾਰਨਾਂ ਕਰਕੇ ਇਹ ਬੱਚਾ ਲਿਸਟ ਦੇ ਵਿੱਚ ਹੈਗਾ ਤੇ ਵੱਧ ਨੰਬਰ ਵਾਲਾ ਬੱਚਾ ਲਿਸਟ ਦੇ ਵਿੱਚ ਨਹੀਂ ਹੈਗਾ। ਤਾਂ ਇਹ ਨਾਰਮਲਾਈਜੇਸ਼ਨ ਹੋਈ ਹੈ ਰਾਜੇ, ਇਹਦੇ ਵਿੱਚ ਤੁਸੀਂ ਕੋਈ ਸਵਾਲ ਨਹੀਂ ਪੈਦਾ ਕਰ ਸਕਦੇ, ਠੀਕ ਹੈ ਜੀ। ਤਾਂ ਇਸ ਕਰਕੇ ਕੀ ਹੈ ਜੀ, ਇਹਦੇ ਨੰਬਰ ਬਾਅਦ ਦੇ ਵਿੱਚ ਕੀ ਬਣ ਗਏ ਆ? 52.43 ਬਣ ਗਏ, ਠੀਕ ਹੈ। ਇਹ ਗੱਲ ਆਪਾਂ ਨੂੰ ਸਮਝ ਆ ਗਈ। ਬਟ ਇੱਥੇ ਵੀ ਇੱਕ ਕੁਐਸਚਨ ਅਰਾਈਜ਼ ਹੁੰਦਾ, ਇੱਕ ਕੁਐਸਚਨ ਆਪਣੇ ਦਿਮਾਗ ਦੇ ਵਿੱਚ ਆਉਂਦਾ, ਉਹ ਕੁਐਸਚਨ ਦਿਮਾਗ ਦੇ ਵਿੱਚ ਕੀ ਆਉਂਦਾ ਤੁਹਾਨੂੰ ਮੈਂ ਉਹ ਵੀ ਦੱਸ ਦਿੰਦਾ। ਹੁਣ ਜਦੋਂ ਨਾਰਮਲਾਈਜੇਸ਼ਨ ਹੋ ਗਈ ਰਾਜੇ, ਇਹਦੇ ਨੰਬਰ ਕਿੰਨੇ ਬਣਦੇ ਆ? ਜਿਹੜੇ 52.43 ਬਣਦੇ ਆ, 52.43 ਬਣ ਗਏ, ਠੀਕ ਹੈ ਜੀ। ਤਾਂ ਪਰ ਜਦੋਂ ਉਹ ਜਿਹੜੀ ਫਾਈਨਲ ਲਿਸਟ ਕੱਲ ਤਿਆਰ ਕੀਤੀ ਉਹਨਾਂ ਨੇ, ਉਹ ਜਿਹੜੀ ਤਿਆਰ ਕੀਤੀ ਹੈ ਰਾਜੇ, ਉਹ 118 ਦੇ ਵਿੱਚੋਂ ਕੀਤੀ ਹੈ, 117 ਵਿੱਚੋਂ ਕੀਤੀ ਹੈ, 118 ਵਿੱਚੋਂ ਕੀਤੀ ਹੈ, ਠੀਕ ਹੈ। ਇਸ ਕਰਕੇ ਉੱਥੇ ਉਹਨਾਂ ਨੂੰ ਕੀ ਕੀਤਾ? ਉਹਨਾਂ ਨੇ ਕੁਆਲੀਫਾਈ ਕਰਤਾ। ਇਸ ਕਰਕੇ ਆਪਾਂ ਇਹਨੂੰ ਚੈਲੰਜ ਨਹੀਂ ਕਰ ਸਕਦੇ, ਇਹ ਉਹਨਾਂ ਨੇ ਆਪਦੇ ਹਿਸਾਬ ਨਾਲ ਕੀਤਾ, ਨਾਰਮਲਾਈਜੇਸ਼ਨ ਦੇ ਹਿਸਾਬ ਨਾਲ। ਤਾਂ ਇਹ ਦਿਮਾਗ ਦੇ ਵਿੱਚੋਂ ਕੱਢ ਦਿਓ ਵੀ ਤੁਹਾਡੇ ਨੰਬਰ ਵੱਧ ਸੀਗੇ ਤੇ ਘੱਟ ਨੰਬਰ ਵਾਲਾ ਬੱਚਾ ਪਾਤਾ, ਇਦਾਂ ਕਦੇ ਨਹੀਂ ਕਰਨਗੇ, ਕਿਉਂਕਿ ਬੋਰਡ ਦੀ ਆਪਣੇ ਨਾਲ ਦੁਸ਼ਮਣੀ ਨਹੀਂ ਹੈਗੀਗੀ। ਇੱਥੇ ਮੈਂ ਕੋਈ ਬੋਰਡ ਦਾ ਪੱਖ ਨਹੀਂ ਪੂਰ ਰਿਹਾ, ਜਸਟ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਠੀਕ ਹੈ। ਉੱਥੇ ਨਾਰਮਲਾਈਜੇਸ਼ਨ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਕੰਬਾਈਂਡ ਲਿਸਟ ਮੈਂ ਥੱਲੇ ਲਿੰਕ ਪਾ ਦਿੰਦਾ, ਜਿਹੜਾ ਕੰਬਾਈਂਡ ਮੈਰਿਟ ਹੈਗੀ ਹੈ, ਜਿਹੜਾ ਕੰਬਾਈਂਡ ਆਪਣੇ ਕੋਲੇ ਰਿਜ਼ਲਟ ਪਿਆ, ਤੁਸੀਂ ਆਪਣਾ ਚੈੱਕ ਕਰ ਲਿਓ ਵੀ ਤੁਹਾਡੇ ਜਿਹੜੇ ਨੰਬਰ ਹੈਗੇ 117 ਵਿੱਚੋਂ ਆ, 115 ਵਿੱਚੋਂ ਆ, ਜਾਂ 114 ਵਿੱਚੋਂ ਆ, ਕਿੰਨੇ ਵਿੱਚੋਂ ਆ, ਹੈ ਨਾ, ਚੈੱਕ ਕਰ ਲਿਓ। ਹੁਣ ਲਾਸਟ ਵਾਲੀ ਗੱਲ ਜਿਹੜੀ ਸਭ ਦੇ ਦਿਮਾਗ 'ਚ ਆ ਰਹੀ ਆ ਕਿ ਦੂਜੀ ਲਿਸਟ ਆਊਗੀ ਜਾਂ ਨਹੀਂ ਆਊਗੀ, ਇਹਦੇ ਬਾਰੇ ਬਹੁਤ ਬੱਚਿਆਂ ਨੇ ਪੁੱਛਿਆ, ਠੀਕ ਹੈ। ਹੁਣ ਦੇਖੋ, ਜੇ ਤਾਂ ਤੁਸੀਂ ਮੇਰੀ ਰਾਏ ਲਓਗੇ, ਮੈਂ ਕਿਸੇ ਦਾ ਦਿਲ ਨਹੀਂ ਤੋੜਨਾ ਚਾਹੁੰਦਾ ਜਾਂ ਮੈਂ ਕਿਸੇ ਦਾ ਦਿਲ ਰੱਖਣਾ ਨਹੀਂ ਚਾਹੁੰਦਾ ਗਾ, ਮੈਨੂੰ ਕੱਲ ਤੱਕ ਲੱਗਦਾ ਸੀ ਵੀ ਸੈਕਿੰਡ ਲਿਸਟ ਆ ਜਾਊਗੀ, ਕਿਉਂਕਿ ਇਹਦਾ ਕਾਰਨ ਕੀ ਹੈ ਸੈਕਿੰਡ ਲਿਸਟ ਆਉਣ ਦਾ? ਇੱਕ ਤਾਂ ਦੇਖੋ ਪਟਵਾਰੀ ਦੀ ਜੁਆਇਨਿੰਗ ਹੋ ਗਈ ਹੈ, ਲਗਭਗ ਉਹਦੇ ਵਿੱਚ ਵੀ ਜੇ ਮੰਨ ਕੇ ਚੱਲੀਏ 700 ਪਲੱਸ ਬੱਚਾ ਕੀ ਚਲਾ ਗਿਆ, ਪਟਵਾਰੀ 'ਚ ਚਲਾ ਗਿਆ। ਇਧਰੋਂ ETT ਦੀ ਜੁਆਇਨਿੰਗ ਹੋ ਗਈ, ETT ਦੇ ਵਿੱਚ 6000 ਪਲੱਸ ਪੋਸਟਾਂ ਸੀਗੀਆਂ, ਉਹ ਬੱਚਾ ਉਧਰ ਵੀ ਚਲਾ ਗਿਆ। ਪੰਜਾਬ ਪੁਲਿਸ ਦੇ ਵਿੱਚ ਬੱਚਾ ਚਲਾ ਗਿਆ, PSPCL ਦੀ ਵੀ ਚੱਲ ਰਹੀ ਹੈ ਕਾਉਂਸਲਿੰਗ, ਉੱਥੇ ਵੀ ਬੱਚਾ ਜਾ ਰਿਹਾ। ਤਾਂ ਕਹਿਣ ਦਾ ਮਤਲਬ ਜੇ ਕਿਸੇ ਬੱਚੇ ਨੇ ਪੰਜਾਬ ਪੁਲਿਸ ਜੁਆਇਨ ਕਰ ਲਈ ਹੈ, ETT ਜੁਆਇਨ ਕਰ ਲਈ ਹੈ, ਜਾਂ ਬਿਜਲੀ ਬੋਰਡ ਜੁਆਇਨ ਕਰ ਲਿਆ, ਉਹ ਕਦੇ ਵੀ ਮਤਲਬ ਕਿ ਕਲਰਕ ਟਾਈਪਿੰਗ ਦੇ ਵਿੱਚ ਨਹੀਂ ਆਊਗਾ, ਕਿਉਂਕਿ ਇਹਦੇ ਕਲਰਕ ਦਾ ਟਾਈਪਿੰਗ ਦਾ ਪ੍ਰੋਸੈਸ ਲੰਮਾ ਹੈ, ਟਾਈਪਿੰਗ ਹੋਊਗੀ, ਫਿਰ ਜਾ ਕੇ ਕਿਤੇ ਰਿਜ਼ਲਟ ਆਊਗਾ, ਫਿਰ ਕਿਤੇ ਜੁਆਇਨਿੰਗ ਹੋਊਗੀ। ਤਾਂ ਕਹਿਣ ਦਾ ਮਤਲਬ ਕੀ ਹੈ ਕਿ ਇਹਦੇ ਵਿੱਚੋਂ ਬਹੁਤ ਸਾਰੇ ਬੱਚੇ ਕੀ ਹੋ ਜਾਣਗੇ, ਬਾਹਰ ਹੋ ਜਾਣਗੇ, ਜਿਹੜੀ ਲਿਸਟ ਉਹਨਾਂ ਨੇ ਜਾਰੀ ਕੀਤੀ ਆ। ਜੇ ਆਪਾਂ ਕਲਰਕ ਦੀ ਗੱਲ ਕਰੀਏ ਤਾਂ 3000 ਪੋਸਟਾਂ ਨੇ ਰਾਜੇ ਆਪਣੇ ਕੋਲੇ, ਕਿੰਨੀਆਂ ਪੋਸਟਾਂ ਨੇ? 3000 ਪੋਸਟਾਂ ਨੇ, ਤਾਂ 6000 ਬੱਚਾ ਬੁਲਾਇਆ। ਹੁਣ ਦੂਜੀ ਗੱਲ ਇਹ ਹੈ ਵੀ 6000 ਦਾ 6000 ਬੱਚਾ ਟਾਈਪਿੰਗ ਕਲੀਅਰ ਨਹੀਂ ਕਰ ਸਕਦਾ, ਚਾਹੇ ਟਾਈਪਿੰਗ ਸੌਖੀ ਹੈ, ਚੰਕ ਵਾਲੀ ਟਾਈਪਿੰਗ ਦੂਜੀ ਟਾਈਪਿੰਗ ਨਾਲੋਂ ਬਹੁਤ ਸੌਖੀ ਹੈ, ਔਰ ਲਗਭਗ 6 ਮਹੀਨੇ ਟਾਈਮ ਵੀ ਮਿਲ ਗਿਆ, ਕਹਿਣ ਦਾ ਮਤਲਬ ਹਰ ਇੱਕ ਬੱਚਾ ਪੂਰਾ ਤਿਆਰ ਹੈ, ਹਰੇਕ ਬੱਚੇ ਦੀ 40 ਪਲੱਸ ਸਪੀਡ ਮੈਂ ਮੰਨ ਲੈਣਾ ਕਿ ਹਰੇਕ ਬੱਚਾ ਟਾਈਪਿੰਗ ਕਲੀਅਰ ਕਰਨ ਵਾਸਤੇ ਤਿਆਰ ਬਰ ਤਿਆਰ ਬੈਠਾ ਹੈ। ਪਰ ਫਿਰ ਵੀ ਉੱਥੇ ਜਾ ਕੇ ਇੰਨੀ ਜ਼ਿਆਦਾ ਨਰਵਸਨੈਸ ਹੋ ਜਾਂਦੀ ਹੈ ਬੱਚਿਆਂ ਨੂੰ, ਜੇ ਆਪਾਂ ਮੰਨ ਕੇ ਚੱਲੀਏ ਜੇ 10 ਬੱਚਿਆਂ ਦਾ ਗਰੁੱਪ ਆ, ਤਾਂ ਜੇ ਮੈਂ ਹੁਣ ਪੁਰਾਣੇ ਟਾਈਮ ਦੀ ਗੱਲ ਕਰਦਾ, ਉਦੋਂ 10 ਦੇ ਵਿੱਚੋਂ 2 ਜਾਂ 3 ਬੱਚੇ ਟਾਈਪਿੰਗ ਕਲੀਅਰ ਕਰਦੇ ਸੀਗੇ। ਜੇ ਆਪਾਂ ਹੁਣ ਮੰਨ ਵੀ ਲਈਏ 10 ਦੇ ਵਿੱਚੋਂ ਜੇ 5 ਕਲੀਅਰ ਕਰਨਗੇ ਤਾਂ ਜਾ ਕੇ ਉਹਨਾਂ ਦੀ ਲਿਸਟ ਪੂਰੀ ਹੋਊਗੀ, ਠੀਕ ਹੈ ਜੀ। ਜੇ ਇਹਨਾਂ ਵਿੱਚੋਂ, ਹੁਣ ਡਿਪੈਂਡ ਕਰਦਾ ਜਦੋਂ ਪਹਿਲਾ ਸ਼ਿਫਟ ਜਾਊਗੀ
ਟਾਈਪਿੰਗ ਟੈਸਟ ਵਾਸਤੇ ਬੰਦੇ ਬੁਲਾਏ, ਉਹਨਾਂ ਨੂੰ ਬੰਦੇ ਪੂਰੇ ਨਹੀਂ ਮਿਲੇ, ਉਹਨਾਂ ਨੇ ਦੁਬਾਰਾ ਟਾਈਪਿੰਗ ਲਿਸਟ ਜਾਰੀ ਕੀਤੀ, ਫਿਰ ਥਰਡ ਟਾਈਮ ਟਾਈਪਿੰਗ ਲਿਸਟ ਜਾਰੀ ਕੀਤੀ, ਤਾਂ ਉਹ ਚੀਜ਼ਾਂ ਨੂੰ ਦੇਖਦੇ ਹੋਏ ਥੋੜੀ ਸੰਭਾਵਨਾ ਕੀਤੀ ਜਾ ਸਕਦੀ ਆ ਕਿ ਟਾਈਪਿੰਗ ਲਿਸਟ ਦੁਆਰਾ ਆ ਸਕਦੀ ਆ, ਉਹਦੇ ਚਾਂਸਸ ਹੈਗੇ ਨੇ, ਤਾਂ ਆਪਾਂ 50% ਚਾਂਸ ਮੰਨ ਸਕਦੇ ਆ, ਆ ਵੀ ਸਕਦੀ ਆ ਨਹੀਂ ਵੀ ਆ ਸਕਦੀ। ਹੁਣ ਕਰਨਾ ਕੀ ਆਪਾਂ, ਬਹੁਤ ਸਾਰੇ ਬੱਚੇ ਡੀਮੋਟੀਵੇਟ ਹੋ ਚੁੱਕੇ ਆ, ਹੁਣ ਬੱਚੇ ਟਾਈਪਿੰਗ ਛੱਡ ਦੇਣਗੇ, ਟਾਈਪ ਮੈਨੂੰ ਪੁੱਛ ਹੀ ਰਹੇ ਆ ਬੱਚੇ ਟਾਈਪਿੰਗ ਕਰੀਏ ਜਾਂ ਨਾ ਕਰੀਏ। ਟਾਈਪਿੰਗ ਛੱਡਣਾ ਬਹੁਤ ਵੱਡੀ ਬੇਕੂਫੀ ਹੋਊਗੀ, ਕਿਉਂਕਿ ਜਿਹੜੀਆਂ ਅੱਗੇ ਸਾਰੀਆਂ ਪੋਸਟਾਂ ਭਰੀਆਂ ਉਹਦੇ ਵਿੱਚ ਵੀ ਟਾਈਪਿੰਗ ਚਾਹੀਦੀ ਆਪਾਂ ਨੂੰ। ਤਾਂ ਜੇ ਆਪਾਂ ਹੁਣ ਪਿਛਲੇ 4 ਮਹੀਨੇ ਤੋਂ ਟਾਈਪਿੰਗ ਕਰ ਰਹੇ ਹਾਂ ਤੇ ਜੇ ਆਪਾਂ 15-20 ਦਿਨ ਹੋਰ ਕਰ ਲਾਂਗੇ ਤਾਂ ਆਪਣਾ ਕੁਝ ਘਾਸ ਨਹੀਂ ਜਾਊਗਾ, ਤਾਂ ਮੇਰੇ ਹਿਸਾਬ ਨਾਲ ਟਾਈਪਿੰਗ ਛੱਡਣੀ ਨਹੀਂ ਚਾਹੀਦੀ, ਉਮੀਦ ਵੀ ਨਹੀਂ ਛੱਡਣੀ ਚਾਹੀਦੀ। ਮੇਰੇ ਹਿਸਾਬ ਨਾਲ ਸੈਕਿੰਡ ਲਿਸਟ ਆ ਸਕਦੀ ਹੈ, ਬਾਕੀ ਮੈਂ ਕੋਸ਼ਿਸ਼ ਕਰ ਰਿਹਾ ਪੂਰੀ ਅੰਦਰੋਂ ਪਤਾ ਕਰਵਾਉਣ ਦੀ। ਚਲੋ ਇੰਨੇ ਜ਼ਿਆਦਾ ਆਪਣੇ ਲਿੰਕ ਨਹੀਂ ਹੈਗੇ, ਮੈਂ ਵੀ ਤੁਹਾਡੇ ਵਰਗਾ ਹੀ ਆਮ ਕਰਦਾ ਮੁੰਡਾ, ਪਰ ਫਿਰ ਵੀ ਮੇਰੀ ਇੱਕ ਕੋਸ਼ਿਸ਼ ਆ, ਚਲੋ ਕਿਸੇ ਬੱਚਿਆਂ ਦਾ ਭਲਾ ਹੋ ਜਾਏ, ਕਿਸੇ ਨੂੰ ਰੋਜ਼ਗਾਰ ਮਿਲ ਜਾਏ, ਤਾਂ ਕੋਸ਼ਿਸ਼ ਜਾਰੀ ਹੈ। ਬਟ ਮੈਂ ਮੇਰੀ ਇੱਕ ਹੰਬਲ ਰਿਕੁਐਸਟ ਹੈ, ਜੇ ਤੁਸੀਂ ਡੈਫੀਨੇਟਲੀ ਜੋਬ ਲੱਗਣਾ ਚਾਹੁੰਦੇ ਹੋ ਤਾਂ ਟਾਈਪਿੰਗ ਨਾ ਛੱਡਿਓ। ਜੇ ਟਾਈਪਿੰਗ ਛੱਡ ਦੋਗੇ ਰਾਜੇ, ਤੁਹਾਡੀ ਸਪੀਡ ਓਬਵੀਅਸ ਹੈ, 15-20 ਦਿਨ ਬਾਅਦ ਕੀ ਹੋ ਜੂਗੀ, ਘਟ ਜੂਗੀ, ਤਾਂ ਇਹ ਉਮੀਦ ਕਰ ਸਕਦੇ ਆ ਰਾਜੇ। ਤਾਂ ਆਈ ਹੋਪ ਤੁਹਾਡੇ ਸਾਰੇ ਡਾਊਟ ਕਲੀਅਰ ਹੋ ਗਏ ਹੋਣਗੇ। ਹੁਣ ਜੇ ਟਾਈਪਿੰਗ ਰਿਲੇਟਡ ਕੋਈ ਵੀ ਡਾਊਟ ਹੋਇਆ ਤੁਸੀਂ ਕਮੈਂਟ ਕਰ ਦਿਓ ਪਲੀਜ਼, ਤੇ ਫੋਨ ਨਾ ਕਰਿਓ। ਮੈਂ ਉਹਦਾ ਕਾਰਨ ਕੀ ਹੈ ਰਾਜੇ, ਤੁਹਾਨੂੰ ਦੇਖੋ ਆਪਾਂ ਇੱਥੇ ਫ੍ਰੀ ਕੋਰਸ ਸਟਾਰਟ ਕੀਤਾ ਹੋਇਆ ਪੰਜਾਬੀ ਦਾ, ਪੰਜਾਬ ਜੀਕੇ ਦਾ, ਹਨਾ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਕੰਟੈਂਟ ਲਿਖਣਾ, ਫਿਰ ਉਹਨੂੰ ਰਿਕਾਰਡ ਕਰਨਾ, ਫਿਰ ਤੁਹਾਡੇ ਸਾਹਮਣੇ ਪੇਸ਼ ਕਰਨਾ, ਫਿਰ ਪੇਡ ਦੇ ਵਿੱਚ ਵੀ ਕੁਝ ਬੱਚੇ ਹੈਗੇ ਉਹਨਾਂ ਨੂੰ ਵੀ ਪੜਾਉਣਾ ਹੁੰਦਾ, ਹਨਾ। ਤਾਂ ਇੱਕ ਮੇਰੀ ਬਸ ਗੁਜ਼ਾਰਿਸ਼ ਹੀ ਆ ਤੁਹਾਡੇ ਅੱਗੇ, ਤੁਸੀਂ ਵਟਸਐਪ ਕਰ ਦਿਆ ਕਰੋ, ਵਟਸਐਪ ਤੇ 101% ਤੁਹਾਨੂੰ ਰਿਵਰਟ ਬੈਕ ਆਨਸਰ ਮਿਲੂਗਾ, ਚਾਹੇ 1 ਘੰਟਾ ਲੇਟ ਮਿਲ ਸਕਦਾ ਪਰ ਮਿਲੂਗਾ ਜ਼ਰੂਰ। ਠੀਕ ਹੈ ਜੀ, ਤਾਂ ਸ਼ੁਕਰੀਆ, ਧੰਨਵਾਦ ਰਾਜੇ, ਤੁਹਾਨੂੰ ਮੈਂ ਲਾਈਕ ਸ਼ੇਅਰ ਕਰਨ ਵਾਸਤੇ ਨਹੀਂ ਕਹੂੰਗਾ, ਬਟ ਤੁਸੀਂ ਜੇ ਕੋਈ ਪੁੱਛਦਾ ਬੱਚੇ ਦਾ ਡਾਊਟ ਕਲੀਅਰ ਕਰ ਦਿਓ, ਤਾਂ ਜੋ ਕਿਸੇ ਦੇ ਮਨ ਵਿੱਚ ਕੋਈ ਸ਼ੰਕਾ ਨਾ ਰਹੇ। ਬਾਕੀ ਟਾਈਪਿੰਗ ਨਾ ਛੱਡਿਓ, ਟਾਈਪਿੰਗ ਦੇ ਵੀ ਤੁਹਾਨੂੰ ਅੱਗੇ ਵੀ ਕੰਮ ਆਊਗੀ, ਹਰ ਇੱਕ ਪੇਪਰ 'ਚ ਕੰਮ ਆਊਗੀ, ਜਿਵੇਂ ਹੁਣ ਸੀਨੀਅਰ ਅਸਿਸਟੈਂਟ ਦਾ ਪੇਪਰ ਹੈਗਾ PPVSC ਦਾ, ਉਹਦੇ 'ਚ ਵੀ ਟਾਈਪਿੰਗ ਹੈਗੀ ਹੈ, ਅੱਗੇ ਕਲਰਕ ਆਈ ਟੀ ਦੇ ਵਿੱਚ ਵੀ ਟਾਈਪਿੰਗ ਹੈਗੀ ਹੈ, ਲੀਗਲ ਕਲਰਕ ਦੀ ਵੀ ਟਾਈਪਿੰਗ ਹੈਗੀ ਹੈ, ਕਹਿਣ ਦਾ ਮਤਲਬ ਟਾਈਪਿੰਗ ਤੁਹਾਨੂੰ ਹਰ ਜਗ੍ਹਾ ਕੰਮ ਆਊਗੀ। ਤਾਂ ਸ਼ੁਕਰੀਆ, ਧੰਨਵਾਦ, ਸਰਬੱਤ ਦਾ ਭਲਾ ਬਾਬਾ ਮਿਹਰ ਕਰੇ, ਤੁਹਾਡੇ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਸ਼ੁਕਰੀਆ ਜੀ, ਧੰਨਵਾਦ।